ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਗਰਮਾ ਗਰਮ ਮੂਲੀ ਦੇ ਪਰਾਂਠੇ ਤੇ ਇੱਕਦਮ ਪਰਫੈਕਟ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਦੇਖੋ ਕਿ ਕਿੰਨੇ ਡਿਲੀਸ਼ੀਅਸ ਐਂਡ ਯਮੀ ਪਰਾਂਠੇ ਬਣ ਕੇ ਬਿਲਕੁਲ ਤਿਆਰ ਹੋਏ ਨੇ ਮੂਲੀ ਵਾਲੇ। ਇਸ ਨੂੰ ਤੁਸੀਂ ਮੱਖਣ ਦੇ ਨਾਲ, ਦਹੀਂ ਦੇ ਨਾਲ, ਅਚਾਰ ਦੇ ਨਾਲ ਸਰਵ ਕਰ ਸਕਦੇ ਹੋ। ਤੇ ਮੂਲੀ ਦੇ ਪਰਾਂਠੇ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਲਈਆਂ 1/2 kg ਮੂਲੀਆਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਪੀਲਿੰਗ ਕਰਕੇ ਵਾਸ਼ ਕਰ ਲਿਆ ਹੈ। ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਮੂਲੀਆਂ ਨੂੰ ਚੰਗੇ ਤਰੀਕੇ ਨਾਲ ਵਾਸ਼ ਕਰ ਲਿਆ ਹੈ ਤੇ ਹੁਣ ਅਸੀਂ ਇਸ ਨੂੰ ਕਰਾਂਗੇ ਗ੍ਰੇਟ। ਸਾਰੀਆਂ ਮੂਲੀਆਂ ਨੂੰ ਗ੍ਰੇਟ ਕਰ ਲਵਾਂਗੇ। ਮੈਂ ਬਿਲਕੁਲ ਮੀਡੀਅਮ ਸਾਈਜ਼ 'ਚ ਗ੍ਰੇਟ ਕਰ ਰਹੀ ਹਾਂ ਮੂਲੀਆਂ ਨੂੰ। ਸਾਰੀਆਂ ਮੂਲੀਆਂ ਨੂੰ ਬਿੱਲੀ ਕਸ਼ ਕਰ ਲਵਾਂਗੇ ਤੇ ਇਸ ਦੇ ਵਿੱਚ ਪਾਵਾਂਗੇ 1.5 ਚਮਚ ਤਕਰੀਬਨ ਨਮਕ। ਨਮਕ ਇਸ ਦੇ ਵਿੱਚ ਖੁੱਲਾ ਹੀ ਪਵੇਗਾ ਤੇ ਆਪਾਂ ਇਸ ਨੂੰ 10-15 ਮਿੰਟ ਲਈ ਰੈਸਟ ਰੱਖ ਦਵਾਂਗੇ ਤਾਂ ਜੋ ਇਹਦੇ ਵਿੱਚ ਸਾਰਾ ਪਾਣੀ ਨਿਕਲ ਜਾਵੇ ਤੇ ਇਸ ਨੂੰ ਆਪਾਂ ਥੋੜਾ ਥੋੜਾ ਲੈ ਕੇ ਚੰਗੀ ਤਰ੍ਹਾਂ ਪਾਣੀ ਨਿਚੋੜ ਲਵਾਂਗੇ ਮੂਲੀਆਂ ਦਾ। ਹੁਣ ਮੂਲੀਆਂ ਦਾ ਪਾਣੀ ਚੰਗੀ ਤਰੀਕੇ ਨਾਲ ਨਿਚੋੜ ਲਿਆ ਹੈ। ਹੁਣ ਮੂਲੀਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਵੱਖੋ ਵੱਖ ਕਰ ਲਵਾਂਗੇ। ਹੁਣ ਮੂਲੀਆਂ ਦੇ ਵਿੱਚ 1/2 ਛੋਟਾ ਚਮਚ ਗਰਮ ਮਸਾਲਾ ਐਡ ਕਰਾਂਗੇ। ਇਸ ਦੇ ਨਾਲ ਹੀ 1/2 ਟੇਬਲ ਸਪੂਨ ਲਾਲ ਮਿਰਚ ਪਾਊਡਰ ਐਡ ਕਰਾਂਗੇ। 1/4 ਟੇਬਲ ਸਪੂਨ ਹਲਦੀ ਪਾਊਡਰ ਐਡ ਕਰਾਂਗੇ। ਇਸ ਨਾਲ ਪਰਾਂਠੇ ਦੇ ਲੁੱਕ ਬਹੁਤ ਵਧੀਆ ਆਉਂਦੀ ਹੈ। ਤੇ 2 ਹਰੀਆਂ ਮਿਰਚਾਂ ਐਡ ਕਰਾਂਗੇ ਜਿਨ੍ਹਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਉਸ ਤੋਂ ਬਾਅਦ ਪਾਵਾਂਗੇ ਜੀਰਾ ਪਾਊਡਰ 1/2 ਟੇਬਲ ਸਪੂਨ। ਤੇ 1 ਛੋਟਾ ਚਮਚ ਅਜਵਾਇਨ ਪਾਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਅਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਈਆਂ ਹੋਈਆਂ ਨੇ। ਉਸ ਤੋਂ ਬਾਅਦ ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਹੋਇਆ ਹੈ। ਜਿਵੇਂ ਅਸੀਂ ਨੋਰਮਲ ਆਟਾ ਗੁੰਨਦੇ ਉਵੇਂ ਹੀ ਅਸੀਂ ਆਟਾ ਗੁੰਨਾਂਗੇ ਤੇ ਇਸ ਦੀਆਂ ਛੋਟੀਆਂ ਛੋਟੀਆਂ ਬਿਲਕੁਲ ਲੋਈਆਂ ਕਰ ਲਵਾਂਗੇ ਇਸ ਤਰੀਕੇ ਦੇ ਨਾਲ। ਤੇ ਆਪਾਂ ਹਲਕਾ ਜਿਹਾ ਆਟਾ ਡਸਟ ਕਰਕੇ ਇਸ ਨੂੰ ਆਪਾਂ ਵੇਲ ਲਵਾਂਗੇ ਛੋਟੇ ਛੋਟੇ ਸਾਈਜ਼ ਦੇ ਵਿੱਚ, ਜਿਵੇਂ ਪੂੜੀ ਵੇਲੀ ਦੀ ਹੈ ਉਸ ਸਾਈਜ਼ ਦੇ ਵਿੱਚ ਆਪਾਂ ਵੇਲ ਲਵਾਂਗੇ। ਫਿਰ ਇਸ ਦੇ ਵਿੱਚ ਮੂਲੀ ਦੀ ਸਟਫਿੰਗ ਪਾ ਕੇ ਦੂਸਰੀ ਸਮਾਲ ਰੋਟੀ ਦੇ ਨਾਲ ਆਪਾਂ ਢੱਕ ਕੇ ਤੇ ਸਾਈਡਾਂ ਤੋਂ ਆਪਾਂ ਬੰਦ ਕਰਕੇ ਹਲਕਾ ਜਿਹਾ ਆਟਾ ਡਸਟ ਕਰਕੇ ਹਲਕੇ ਹਲਕੇ ਹੱਥਾਂ ਦੇ ਨਾਲ ਵੇਲ ਲਵਾਂਗੇ। ਤੁਸੀਂ ਦੇਖੋ ਬਹੁਤ ਹੀ ਵਧੀਆ ਪਰਾਂਠਾ ਬਣ ਰਿਹਾ ਹੈ ਤੇ ਬਿਲਕੁਲ ਵੀ ਸਟਫਿੰਗ ਜਿਹੜੀ ਉਹ ਬਾਹਰ ਨਹੀਂ ਆ ਰਹੀ। ਇਸੇ ਤਰੀਕੇ ਦੇ ਨਾਲ ਮੈਂ ਸਾਰੇ ਪਰਾਂਠੇ ਬਣਾ ਲਵਾਂਗੀ। ਹੁਣ ਪਰਾਂਠੇ ਨੂੰ ਅਸੀਂ ਤਵੇ ਦੇ ਉੱਤੇ ਪਾਵਾਂਗੇ। ਜਿਵੇਂ ਇੱਕ ਸਾਈਡ ਤੋਂ ਸਿੱਕ ਜਾਵੇ ਫਿਰ ਅਸੀਂ ਦੂਸਰੀ ਸਾਈਡ ਪਲਟ ਦਵਾਂਗੇ। ਹੁਣ ਪਰਾਂਠੇ ਦੇ ਉੱਪਰ ਘਿਓ ਲਗਾਵਾਂਗੇ। ਤੁਸੀਂ ਦੇਖੋ ਕਿ ਪਰਾਂਠਾ ਫੁੱਲ ਰਿਹਾ ਹੈ।
ते बहुत ही वधिया परौंठा बन के तैयार हो रहा है। इसी तरीके दे नाल मैं सारे परौंठे बना के तैयार कर लवांगी। सो साडा होममेड क्रिस्पी डिलीशियस एंड यमी परौंठा बन के बिल्कुल तैयार है। तुसी भी इसी तरीके दे नाल मूली वाले परौंठे जरूर बना के देखियो ते मैनू कमेंट बॉक्स लिख के जरूर दस्यो कि थोड़े मूली वाले परौंठे कहो जे बने ते किवें दे बने। सो मिलते हैं एक न्यू वीडियो दे नाल। तुहानू अज दी वीडियो वधिया लगी होवे तां लाइक शेयर जरूर कर दियो, नाल ही सबसक्राइब का बटन जरूर दबा दियो।